ਇਹਨਾਂ ਦੇ ਪਿੱਤੇ ਦਾ ਆਪਰੇਸ਼ਨ ਹੋਇਆ ਹੋਇਆ, ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਐਂਡ 'ਤੇ ਸਾਨੂੰ ਕਿਸੇ ਨੇ ਦੱਸਿਆ ਕਿ ਸਿਟੀ ਸਕੈਨ ਦੀ ਕਰਵਾਉਣੀ ਚਾਹੀਦੀ ਹੈ, ਅਸੀਂ ਕਰਾਈ ਅਤੇ ਅਸੀਂ ਉਹਦੇ ਵਿੱਚ ਸਾਨੂੰ ਆਇਆ ਕਿ ਪੱਥਰੀਆਂ ਨੇ। ਇਹ ਮੇਰੇ ਦਾਦਾ ਜੀ ਨੇ, ਇਹਨਾਂ ਦੀ ਉਮਰ 72 ਸਾਲ ਹੈ ਅਤੇ ਇਹਨਾਂ ਦੇ ਪਿੱਤੇ ਦਾ ਆਪਰੇਸ਼ਨ ਹੋਇਆ ਹੋਇਆ, ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਐਂਡ 'ਤੇ ਸਾਨੂੰ ਕਿਸੇ ਨੇ ਦੱਸਿਆ ਕਿ ਸਿਟੀ ਸਕੈਨ ਦੀ ਕਰਵਾਉਣੀ ਚਾਹੀਦੀ ਹੈ, ਅਸੀਂ ਕਰਾਈ ਅਤੇ ਅਸੀਂ ਉਹਦੇ ਵਿੱਚ ਸਾਨੂੰ ਆਇਆ ਕਿ ਪੱਥਰੀਆਂ ਨੇ ਅਤੇ ਇਨਫੈਕਸ਼ਨ ਬਹੁਤ ਵੱਧ ਚੁੱਕੀ ਹੈ ਅਤੇ ਪਿੱਤਾ ਫੜ ਚੁੱਕਿਆ ਸੀਗਾ। ਅਤੇ ਫਿਰ ਅਸੀਂ ਸ਼ਾਮ ਨੂੰ ਡਾਕਟਰ ਅਮਿਤ ਸੂਦ ਨੂੰ ਮਿਲੇ। ਇਹਨਾਂ ਨੇ ਸਾਨੂੰ ਇੱਥੇ ਸਲਾਹ ਦਿੱਤੀ ਕਿ ਆਪਰੇਸ਼ਨ ਕਰਨਾ ਪਊਗਾ, ਸਾਨੂੰ 2 ਦਿਨ ਇੱਥੇ ਰੱਖਿਆ ਅਤੇ ਸਾਡਾ ਆਪਰੇਸ਼ਨ ਹੋਇਆ। ਆਪਰੇਸ਼ਨ ਬਹੁਤ ਵਧੀਆ ਹੋ ਚੁੱਕਿਆ ਸੀਗਾ ਅਤੇ ਸਾਡਾ ਇੱਥੇ ਸਟਾਫ ਬਹੁਤ ਵਧੀਆ ਸੀਗਾ, ਸਾਡੀ ਵਧੀਆ ਗੱਲਬਾਤ ਸੁਣਦੇ ਰਿਹਾ ਸਭ ਕੁਝ। ਅਤੇ ਡਾਕਟਰ ਸਾਹਿਬ ਦਾ ਨਿਊ ਸੈਂਟਰ ਖੁੱਲ੍ਹ ਰਿਹਾ ਹੈ ਇੱਥੇ ਮੋਗਾ ਜ਼ਿਲ੍ਹਾ ਦੇ ਵਿੱਚ ਹੀ, ਤੁਸੀਂ ਸਭ ਆ ਕੇ ਇਸ ਨੂੰ ਇੱਥੇ ਆ ਕੇ ਮਿਲੋ। ਥੈਂਕ ਯੂ।